पुण्य कोटि गां बुक बॉक्स द्वारा दोबारा लिखी गई। एक बार कलिंगा नां दा एक चरवाहा हुंदा सी। ਉਹ ਪਹਾੜ ਦੇ ਨੇੜੇ ਆਪਣੀਆਂ ਗਾਵਾਂ ਨਾਲ ਖੁਸ਼ਹਾਲ ਜ਼ਿੰਦਗੀ ਬਤੀਤ ਕਰਦਾ ਸੀ। ਉਸ ਦੀ ਇੱਕ ਗਾਂ ਦਾ ਨਾਂ ਪੁੰਨਿਆ ਕੋਟੀ ਸੀ। ਪੁੰਨਿਆ ਕੋਟੀ ਇੱਕ ਮਾਂ ਵੀ ਸੀ ਜੋ ਆਪਣੇ ਬੱਚੇ ਨੂੰ ਬਹੁਤ ਪਿਆਰ ਕਰਦੀ ਸੀ। ਸ਼ਾਮ ਨੂੰ ਉਹ ਆਪਣੇ ਬੱਚੇ ਨੂੰ ਦੇਖਣ ਲਈ ਬਹੁਤ ਉਤਸੁਕ ਉਸ ਨੂੰ ਬੁਲਾਉਂਦਿਆਂ ਹੋਇਆਂ ਘਰ ਵਾਪਸ ਦੌੜਦੀ ਸੀ। ਉਸ ਨੂੰ ਇਹ ਨਹੀਂ ਪਤਾ ਸੀ ਕਿ ਉਸੇ ਪਹਾੜ ਤੇ ਇੱਕ ਸ਼ੇਰ ਵੀ ਰਹਿੰਦਾ ਸੀ। ਇੱਕ ਵਾਰ ਇਸ ਤਰ੍ਹਾਂ ਹੋਇਆ ਕਿ ਇਹ ਸ਼ੇਰ ਬਹੁਤ ਦਿਨਾਂ ਤੋਂ ਭੁੱਖਾ ਸੀ। ਸ਼ਿਕਾਰ ਦੀ ਭਾਲ ਵਿੱਚ ਜੰਗਲ ਵਿੱਚ ਭਟਕਦੇ ਹੋਏ ਉਸ ਦੀ ਨਜ਼ਰ ਪੁੰਨਿਆ ਕੋਟੀ ਤੇ ਪਈ। ਉਸ ਨੂੰ ਵੇਖ ਕੇ ਭੁੱਖੇ ਸ਼ੇਰ ਨੇ ਆਪਣੇ ਆਪ ਨੂੰ ਕਿਹਾ, ਮੈਂ ਅੱਜ ਤੈਨੂੰ ਖਾ ਜਾਵਾਂਗਾ। ਪੁੰਨਿਆ ਕੋਟੀ ਨੇ ਉਸ ਨੂੰ ਆਦਰ ਨਾਲ ਕਿਹਾ, ਹੇ ਜੰਗਲ ਦੇ ਮਾਲਕ, ਮੇਰਾ ਭੁੱਖਾ ਬੱਚਾ ਮੇਰਾ ਇੰਤਜ਼ਾਰ ਕਰ ਰਿਹਾ ਹੈ। ਮੈਂ ਆਪਣੇ ਬੱਚੇ ਨੂੰ ਦੁੱਧ ਪਿਆਵਾਂਗੀ ਅਤੇ ਫਿਰ ਮੈਂ ਵਾਅਦਾ ਕਰਦੀ ਹਾਂ ਤੁਹਾਡਾ ਪੇਟ ਭਰਨ ਵਾਪਸ ਆ ਜਾਵਾਂਗੀ। ਪਹਿਲਾਂ ਤਾਂ ਸ਼ੇਰ ਨੇ ਉਸ ਤੇ ਵਿਸ਼ਵਾਸ ਨਹੀਂ ਕੀਤਾ, ਪਰ ਜਦੋਂ ਉਸਨੇ ਵਾਰ-ਵਾਰ ਬੇਨਤੀ ਕੀਤੀ ਤਾਂ ਆਖਰਕਾਰ ਸ਼ੇਰ ਨੇ ਉਸ ਦੀ ਗੱਲ ਮੰਨ ਲਈ। ਠੀਕ ਹੈ, ਮੈਨੂੰ ਤੇਰੇ ਤੇ ਵਿਸ਼ਵਾਸ ਹੈ ਅਤੇ ਤੈਨੂੰ ਜਾਣ ਦੇ ਰਿਹਾ ਹਾਂ, ਪਰ ਆਪਣਾ ਵਾਅਦਾ ਪੂਰਾ ਕਰੀ, ਕਿਉਂਕਿ ਜੇ ਤੂੰ ਅਜਿਹਾ ਨਾ ਕੀਤਾ ਤਾਂ ਮੈਂ ਦੁਬਾਰਾ ਕਦੇ ਕਿਸੇ ਜਾਨਵਰ ਤੇ ਵਿਸ਼ਵਾਸ ਨਹੀਂ ਕਰਾਂਗਾ। ਸ਼ੇਰ ਨੂੰ ਆਪਣੀ ਵਾਪਸੀ ਦਾ ਭਰੋਸਾ ਦਿੰਦਿਆਂ ਪੁੰਨਿਆ ਕੋਟੀ ਗਊਸ਼ਾਲਾ ਵਿੱਚ ਪਰਤੀ। ਆਪਣੇ ਬੱਚੇ ਨੂੰ ਦੁੱਧ ਪਿਆਉਣ ਦੇ ਸਮੇਂ ਉਸਨੇ ਬਾਕੀ ਗਾਵਾਂ ਨੂੰ ਇਸ ਘਟਨਾ ਬਾਰੇ ਦੱਸਿਆ। ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਆ ਗਏ, ਕਿਉਂਕਿ ਉਹ ਨਹੀਂ ਚਾਹੁੰਦੀਆਂ ਸਨ ਕਿ ਸ਼ੇਰ ਉਸ ਨੂੰ ਖਾਵੇ, ਪਰ ਵਾਦਾ ਤਾਂ ਵਾਦਾ ਹੀ ਹੁੰਦਾ ਹੈ। ਭਰੇ ਹੋਏ ਮਨ ਨਾਲ ਹਰ ਇੱਕ ਨੇ ਪੁੰਨਿਆ ਕੋਟੀ ਨੂੰ ਅਲਵਿਦਾ ਕਹੀ ਅਤੇ ਉਸ ਨੂੰ ਇਹ ਯਕੀਨ ਦਿਵਾਇਆ ਕਿ ਉਹ ਉਸਦੇ ਛੋਟੇ ਜਿਹੇ ਬੱਚੇ ਦੀ ਚੰਗੀ ਤਰ੍ਹਾਂ ਦੇਖਭਾਲ ਕਰਨਗੇ। ਜਾਣ ਤੋਂ ਪਹਿਲਾਂ ਪੁੰਨਿਆ ਕੋਟੀ ਆਪਣੇ ਬੱਚੇ ਵੱਲ ਗਈ ਅਤੇ ਕਿਹਾ, ਮੇਰੇ ਬੱਚੇ, ਇਹ ਸਾਰੀਆਂ ਗਾਵਾਂ ਤੇਰੀ ਮਾਂ ਵਰਗੀਆਂ ਹਨ, ਇਹਨਾਂ ਨੂੰ ਕਦੇ ਵੀ ਪਰੇਸ਼ਾਨ ਨਾ ਕਰੀਂ। ਬਹੁਤ ਉਦਾਸ ਹੋਣ ਕਰਕੇ ਉਹ ਹੋਰ ਕੁਝ ਨਾ ਬੋਲ ਸਕੀ। ਉਹ ਫਿਰ ਚੁੱਪ ਕਰਕੇ ਪਹਾੜ ਵੱਲ ਨੂੰ ਤੁਰ ਪਈ। ਜਦੋਂ ਸ਼ੇਰ ਨੇ ਪੁੰਨਿਆ ਕੋਟੀ ਨੂੰ ਦੁਬਾਰਾ ਵੇਖਿਆ ਤਾਂ ਉਸ ਨੂੰ ਆਪਣੀਆਂ ਅੱਖਾਂ ਤੇ ਵਿਸ਼ਵਾਸ ਨਾ ਹੋਇਆ। ਉਸ ਨੂੰ ਪੂਰਾ ਯਕੀਨ ਸੀ ਕਿ ਇੱਕ ਵਾਰ ਜਦੋਂ ਸ਼ਿਕਾਰ ਹੱਥੋਂ ਖਿਸਕ ਜਾਂਦਾ ਹੈ ਤਾਂ ਇਹ ਕਦੇ ਵਾਪਸ ਨਹੀਂ ਆਉਂਦਾ। ਪਰ ਪੁੰਨਿਆ ਕੋਟੀ ਉਸ ਦੇ ਬਿਲਕੁਲ ਸਾਹਮਣੇ ਖੜੀ ਸੀ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਸਨ। ਸ਼ੇਰ ਨੇ ਕਿਹਾ, ਹੇ ਪੁੰਨਿਆ ਕੋਟੀ, ਮੈਂ ਤੈਨੂੰ ਸਲਾਮ ਕਰਦਾ ਹਾਂ। ਤੈਨੂੰ ਆਪਣਾ ਖਾਣਾ ਬਣਾਉਣਾ ਮੇਰੇ ਲਈ ਪਾਪ ਹੋਵੇਗਾ। ਸ਼ਾਂਤਮਈ ਅਤੇ ਨਿਡਰ ਜ਼ਿੰਦਗੀ ਜਿਓ। ਅੱਜ ਮੈਂ ਤੈਨੂੰ ਵਾਅਦਾ ਕਰਦਾ ਹਾਂ ਕਿ ਹੁਣ ਤੋਂ ਮੈਂ ਤੈਨੂੰ ਜਾਂ ਕਿਸੇ ਹੋਰ ਗਾਂ ਨੂੰ ਨੁਕਸਾਨ ਨਹੀਂ ਪਹੁੰਚਾਵਾਂਗਾ। ਪੁੰਨਿਆ ਕੋਟੀ ਅਤੇ ਸ਼ੇਰ ਨੇ ਇੱਕ ਦੂਜੇ ਵੱਲ ਵੇਖਿਆ ਅਤੇ ਚੁੱਪਚਾਪ ਇੱਕ ਦੂਜੇ ਨੂੰ ਅਲਵਿਦਾ ਕਹੀ। ਫਿਰ ਉਹ ਆਪਣੇ ਵੱਖ-ਵੱਖ ਰਸਤਿਆਂ ਵੱਲ ਤੁਰ ਪਏ। ਸੁਣੋ, ਇਸ ਵੀਡੀਓ ਨੂੰ ਪਸੰਦ ਅਤੇ ਸਾਂਝੀ ਕਰਨਾ ਨਾ ਭੁੱਲੋ। ਕਿਰਪਾ ਕਰਕੇ ਹੇਠਾਂ ਆਪਣੀ ਟਿੱਪਣੀ ਕਰੋ।